ਨਮਸਕਾਰ ਇਨਸਾਫ ਟੀ ਵੀ ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਇਸ ਵੇਲੇ ਗੁਰਦਾਸਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਗੁਰਦਾਸਪੁਰ ਤੋਂ ਕਰੋਨਾ ਪੋਜ਼ਿਟਿਵ ਦਾ ਪਹਿਲਾ ਕੇਸ ਸਾਹਮਣੇ ਆਇਆ ਹੈ। ਜੀ ਹਾਂ, ਗੁਰਦਾਸਪੁਰ ਕਸਬਾ ਕਨਵਾਨ ਦੇ ਪਿੰਡ ਭੈਣੀ ਪਸਵਾਲ ਦਾ ਰਹਿਣ ਵਾਲਾ 60 ਸਾਲਾ ਵਿਅਕਤੀ ਕਰੋਨਾ ਪੋਜ਼ਿਟਿਵ ਪਾਇਆ ਗਿਆ ਹੈ। ਇਸ ਸੰਬੰਧੀ ਇਨਸਾਫ ਟੀ ਵੀ 'ਤੇ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਮੁਹੰਮਦ ਇਸਫਾਕ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅੱਜ ਗੁਰਦਾਸਪੁਰ ਦੇ ਕਸਬਾ ਕਨਵਾਨ ਦੇ ਪਿੰਡ ਭੈਣੀ ਪਸਵਾਲ ਤੋਂ 60 ਸਾਲ ਦੇ ਵਿਅਕਤੀ ਦੀ ਕਰੋਨਾ ਪੋਜ਼ਿਟਿਵ ਰਿਪੋਰਟ ਸਾਹਮਣੇ ਆਈ ਹੈ। ਉਹਨਾਂ ਦੱਸਿਆ ਕਿ ਇਹ 9 ਅਪ੍ਰੈਲ ਤੋਂ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਹੋਏ ਸੀ ਅਤੇ ਜਿੱਥੋਂ ਡਾਕਟਰਾਂ ਨੇ ਇਸ ਨੂੰ ਸਰਕਾਰੀ ਹਸਪਤਾਲ ਜਾਣ ਲਈ ਕਿਹਾ ਸੀ, ਪਰ ਇਹ ਸਰਕਾਰੀ ਹਸਪਤਾਲ ਆਉਣ ਦੀ ਬਜਾਏ ਅੰਮ੍ਰਿਤਸਰ ਵਿੱਚ ਚਲੇ ਗਏ ਸਨ ਅਤੇ ਵਾਪਸ ਆਉਣ 'ਤੇ ਫਿਰ ਗੁਰਦਾਸਪੁਰ ਦੇ ਅਰੋੜਾ ਹਸਪਤਾਲ ਵਿੱਚ ਇਹਨਾਂ ਨੇ ਆਪਣਾ ਇਲਾਜ ਸ਼ੁਰੂ ਕਰਵਾਇਆ ਸੀ, ਜਿੱਥੋਂ ਅਰੋੜਾ ਹਸਪਤਾਲ ਵਾਲਿਆਂ ਨੇ ਸਾਨੂੰ ਇਸ ਸੰਬੰਧੀ ਇਤਲਾਹ ਦਿੱਤੀ ਸੀ ਅਤੇ ਉੱਥੋਂ ਇਹਨਾਂ ਨੂੰ ਸਰਕਾਰੀ ਹਸਪਤਾਲ ਭੇਜਿਆ ਗਿਆ ਸੀ, ਜਿਸ ਤੋਂ ਇਹਨਾਂ ਦਾ ਟੈਸਟ ਲੈਣ 'ਤੇ ਇਹਨਾਂ ਦੀ ਕਰੋਨਾ ਪੋਜ਼ਿਟਿਵ ਰਿਪੋਰਟ ਸਾਹਮਣੇ ਆਈ ਹੈ। ਕਿਉਂਕਿ ਇਹਨਾਂ ਨੂੰ ਸਾਹ ਲੈਣ ਦੀ ਪ੍ਰੋਬਲਮ ਸੀ ਅਤੇ ਅੱਜ ਇਹਨਾਂ ਦੀ ਹਾਲਤ ਗੰਭੀਰ ਹੋਣ 'ਤੇ ਇਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ। ਉਹਨਾਂ ਦੱਸਿਆ ਕਿ ਇਸ ਮਰੀਜ਼ ਦੀ ਹਿਸਟਰੀ ਹੈ ਕਿ ਇਸਦੇ ਭਰਾ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਇਹ ਉਸਦੇ ਸੰਸਕਾਰ 'ਤੇ ਗਿਆ ਸੀ ਅਤੇ ਉਸ ਤੋਂ ਬਾਅਦ ਇਸਦੀ ਹਾਲਤ ਜਿਹੜੀ ਆ ਵਿਗੜ ਗਈ ਸੀ ਅਤੇ ਅੱਜ ਇਸਦੀ ਜਿਹੜੀ ਰਿਪੋਰਟ ਪੋਜ਼ਿਟਿਵ ਨਿਕਲੀ ਹੈ, ਜਿਸ ਦੇ ਸੰਸਕਾਰ 'ਤੇ ਜਾਣ ਨਾਲ ਇਹ ਇਸ ਦੇ ਕੇਸ ਵਿੱਚ ਫਸਿਆ ਹੈ। ਉੱਥੇ ਉਹਨਾਂ ਨੇ ਦੱਸਿਆ ਕਿ ਭੈਣੀ ਪਸਵਾਲ ਦੇ  3 ਕਿਲੋਮੀਟਰ 'ਚ ਆਉਂਦੇ ਸਾਰੇ ਪਿੰਡ ਸੀਲ ਕਰ ਦਿੱਤੇ ਗਏ ਹਨ ਅਤੇ ਭੈਣੀ ਪਸਵਾਲ ਨੂੰ ਵੀ ਸੀਲ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਜੋ ਲੋਕ ਇਹਨਾਂ ਦੇ ਲਿੰਕ ਵਿੱਚ ਆਏ ਸਨ ਜਾਂ ਜੋ ਲੋਕ ਇਹਨਾਂ ਦੇ ਘਰ ਅਫਸੋਸ ਕਰਨ ਵਾਸਤੇ ਗਏ ਸਨ, ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਉਹ ਆਪਣੀ ਸਕਰੀਨਿੰਗ ਕਰਵਾਉਣ ਅਤੇ ਪ੍ਰਸ਼ਾਸਨ ਦਾ ਸਾਥ ਦੇਣ। ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਪਿੰਡਾਂ ਦੇ ਉੱਪਰ ਡਰੋਨਾਂ ਰਾਹੀਂ ਜਿਹੜੀ ਆ ਨਿਗਾਹ ਰੱਖੀ ਜਾ ਰਹੀ ਹੈ ਤਾਂ ਕਿ ਇਹ ਲੋਕ ਬਾਹਰ ਨਾ ਨਿਕਲ ਸਕਣ। ਦੇਖੋ ਇਨਸਾਫ ਟੀ ਵੀ 'ਤੇ ਸਾਡੇ ਵੀਰੋ ਦੀਪਕ ਸੈਣ ਦੀ ਖਾਸ ਰਿਪੋਰਟ। ਸਰ, ਪਹਿਲਾਂ ਪੋਜ਼ਿਟਿਵ ਕੇਸ ਆਇਆ ਜੀ, ਸੋ ਬੜਾ ਇੱਕ ਸਾਨੂੰ ਅੱਜ ਝਟਕਾ ਲੱਗਿਆ ਜੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਕੇਸ ਪੋਜ਼ਿਟਿਵ ਆਏ ਨੇ। 60 ਸਾਲ ਦੀ ਉਮਰ ਹੈ, ਇਹ 9 ਤਾਰੀਖ ਨੂੰ ਐਡਮਿਟ ਹੋਏ ਸੀਗੇ ਪ੍ਰਾਈਵੇਟ ਹੋਸਪਿਟਲ 'ਚ, ਉੱਥੋਂ ਇਹਨਾਂ ਨੂੰ ਵਿਰਦੀ ਹੋਸਪਿਟਲ ਦੇ ਵਿੱਚ ਉੱਥੋਂ ਇਹਨਾਂ ਨੂੰ ਇਹ ਰਿਕਮੈਂਡ ਕੀਤਾ ਗਿਆ ਸੀਗਾ ਕਿ ਤੁਸੀਂ ਸਰਕਾਰੀ ਹਸਪਤਾਲ ਜਾਓ, ਪਰੰਤੂ ਇਹ ਪੇਸ਼ੈਂਟ ਜਿਹੜਾ ਸਰਕਾਰੀ ਹਸਪਤਾਲ ਨਹੀਂ ਗਏ ਅਤੇ ਉਸ ਤੋਂ ਬਾਅਦ ਇਹ ਫੋਰਟਿਸ ਚਲੇ ਗਏ ਅੰਮ੍ਰਿਤਸਰ ਅਤੇ ਉਸ ਤੋਂ ਵਾਪਸ ਆਏ ਅਰੋੜਾ ਹੋਸਪਿਟਲ ਚਲੇ ਗਏ। ਅਰੋੜਾ ਹੋਸਪਿਟਲ ਨੇ ਸਾਡੇ ਕੋਲ ਇਹਨੂੰ ਭੇਜਿਆ ਅਤੇ ਇਹਨਾਂ ਦਾ ਸੈਂਪਲ ਲਿਆ ਗਿਆ ਕਿਉਂਕਿ ਇਹਨੂੰ ਸਾਹ ਲੈਣ 'ਚ ਤਕਲੀਫ ਹੋ ਰਹੀ ਸੀਗੀ ਅਤੇ ਅੱਜ ਇਹਨਾਂ ਦਾ ਸੈਂਪਲ ਪੋਜ਼ਿਟਿਵ ਆਇਆ। ਜੋ ਹਿਸਟਰੀ ਪਤਾ ਲੱਗੀ ਹੈ ਕਿ ਭੈਣੀ ਪਸਵਾਲ ਦੇ ਰਹਿਣ ਵਾਲੇ ਨੇ, ਇਹਨਾਂ ਦੇ ਭਰਾ ਦੀ ਪਹਿਲਾਂ ਮੌਤ ਹੋਈ ਸੀਗੀ, ਉਹਦਾ ਸੰਸਕਾਰ ਵੀ ਹੋਇਆ ਸੀਗਾ ਅਤੇ ਉਹਨਾਂ ਬਾਰੇ ਵੀ ਸ਼ੱਕ ਸੀ ਵੀ ਕਰੋਨਾ ਪੋਜ਼ਿਟਿਵ ਹੈ। ਉਹਨਾਂ ਦੀ ਇੱਕ ਰਿਪੋਰਟ ਨੈਗੇਟਿਵ ਆਈ ਸੀ, ਇੱਕ ਪੋਜ਼ਿਟਿਵ ਆਈ ਸੀਗੀ ਅਤੇ ਉਸ ਸ਼ੱਕ ਦੇ ਆਧਾਰ 'ਤੇ ਸੈਂਪਲ ਭੇਜਿਆ ਗਿਆ ਸੀਗਾ ਜੋ ਕਿ ਪੋਜ਼ਿਟਿਵ ਆਇਆ ਗਿਆ। ਸੋ ਅਸੀਂ ਪੂਰੇ ਜ਼ਿਲ੍ਹਾ ਵਾਸੀ ਨੂੰ ਇਹੀ ਅਪੀਲ ਕਰਾਂਗਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਅਸੀਂ ਜਿਹੜੇ ਇਹਨਾਂ ਦੇ 3 ਕਿਲੋਮੀਟਰ ਦੇ ਏਰੀਏ 'ਚ ਪਿੰਡ ਆਉਂਦੇ ਨੇ ਉਹ ਸਾਰੇ ਸੀਲ ਕਰਤੇ ਨੇ, ਜਿਹੜੇ ਨੇ ਆਪਣਾ ਪਿੰਡ ਉਹ ਸੀਲ ਹੋ ਚੁੱਕਿਆ, ਬਾਕੀ 5 ਪਿੰਡ ਵੀ ਸੀਲ ਹੋ ਰਹੇ ਨੇ ਅਤੇ ਇਕੱਲੇ ਇਕੱਲੇ ਬੰਦੇ ਦੀ ਕੰਟੈਕਟ ਟਰੇਸਿੰਗ ਕੀਤੀ ਜਾਵੇਗੀ। ਅਤੇ ਸ਼ਹਿਰ ਵਾਲਿਆਂ ਨੂੰ ਅਤੇ ਜ਼ਿਲ੍ਹਾ ਵਾਸੀਆਂ ਨੂੰ ਮੇਰੀ ਇੱਕੋ ਅਪੀਲ ਹੈ ਕਿ ਆਪਾਂ ਕਰਫਿਊ ਦੇ ਨਿਯਮਾਂ ਦੀ ਪਾਲਣਾ ਕਰੀਏ, ਆਪਣੇ ਘਰ ਤੋਂ ਬਾਹਰ ਨਾ ਨਿਕਲੀਏ ਤਾਂ ਕਿ ਬਿਮਾਰੀ ਫੈਲਣ ਤੋਂ ਰੋਕੀ ਜਾ ਸਕੇ। ਇਹਦੇ ਨਾਲ ਨਾਲ ਜੇ ਕੋਈ ਵਿਅਕਤੀ ਇਹਨਾਂ ਦੇ ਕੰਟੈਕਟ ਦੇ ਵਿੱਚ ਆਇਆ, ਉਹ ਆਪਣੀ ਸੂਚਨਾ ਸਾਨੂੰ ਵਲੰਟੀਅਰਲੀ ਦੇ ਦੇਵੇ, ਵੀ ਉਹਨਾਂ ਦੇ ਆਪਣੀ ਸਿਹਤ ਵਾਸਤੇ ਚੰਗਾ। ਜੇ ਛੁਪਾਵਾਂਗੇ ਇਲਾਜ ਨਹੀਂ ਹੋਵੇਗਾ ਅਤੇ ਨੁਕਸਾਨ ਜ਼ਿਆਦਾ ਹੋਏਗਾ ਅਤੇ ਨਾਲ ਹੋਰ ਵੀ ਵਾਇਰਸ ਫੈਲ ਸਕਦਾ। ਸੋ ਜਿਹੜੇ ਵੀ ਆਪਣੇ ਵਿਰਦੀ ਹੋਸਪਿਟਲ ਦੇ ਵਿੱਚ ਜਾਂ ਅਰੋੜਾ ਹੋਸਪਿਟਲ 'ਚ ਗਏ ਨੇ, ਉਹ ਵੀ ਸਾਨੂੰ ਜਿਹੜੇ ਪੇਸ਼ੈਂਟਸ ਨੇ ਉਸ ਤਰੀਕ ਨੂੰ ਗਏ 9 ਜਾਂ 10 ਤਰੀਕ ਨੂੰ ਆਪਣੀ ਸੂਚਨਾ ਦੇ ਦੇਣ ਤਾਂ ਕਿ ਉਹਨਾਂ ਦੀ ਸਕਰੀਨਿੰਗ ਹੋ ਸਕੇ। ਔਰ ਜਿਹੜੇ ਇਹਨਾਂ ਦੇ ਭੈਣੀ ਪਸਵਾਲ ਪਿੰਡ ਦੇ ਵਿੱਚ ਇਹਨਾਂ ਦੇ ਭਰਾ ਦੇ ਅਫਸੋਸ ਦੇ ਉੱਪਰ ਵੀ ਗਏ ਸੀਗੇ,
ਉਹ ਵੀ ਆਪਣੀ ਸੂਚਨਾ ਸਾਨੂੰ ਦੇ ਦੇਣ ਤਾਂ ਕਿ ਅਸੀਂ ਉਹਨਾਂ ਦੀ ਸਕਰੀਨਿੰਗ ਕਰ ਸਕੀਏ, ਟੈਸਟ ਕਰਾ ਸਕੀਏ, ਔਰ ਪੂਰਾ ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੋਈ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਪੂਰੀ ਤਰ੍ਹਾਂ ਤਿਆਰੀ ਹੈ। ਅਸੀਂ ਹੁਣ ਇੱਕ ਮੀਟਿੰਗ ਕਰਕੇ, ਹੰਗਾਮੀ ਮੀਟਿੰਗ ਕਰਕੇ ਟੀਮਾਂ ਬਣਾ ਦਿੱਤੀਆਂ ਨੇ, ਜਿਹੜੀਆਂ ਰੈਪਿਡ ਰਿਐਕਸ਼ਨ ਟੀਮਸ ਨੇ ਮੈਡੀਕਲ ਹੋਸਪਿਟਲ ਦੀਆਂ ਉਹ ਲਗਾ ਦਿੱਤੀਆਂ ਨੇ, ਪੁਲਿਸ ਦੀ ਡਿਪਲਾਇਮੈਂਟ ਹੋ ਗਈ ਹੈ, ਔਰ ਪੁਲਿਸ ਥੋੜ੍ਹੀ ਦੇਰ ਤੱਕ ਡਰੋਨਸ ਦੀ ਉੱਥੇ ਲਗਾ ਰਹੀ ਹੈ ਤਾਂ ਕਿ ਡਰੋਨ ਦੇ ਰਾਹੀਂ ਮੋਨੀਟਰਿੰਗ ਹੋ ਸਕੇ, ਉਹ ਬੰਦਾ ਬਾਹਰ ਨਾ ਜਾਵੇ। ਅਤੇ ਜਿਹੜੇ ਲੋਕ ਉੱਥੇ ਜਾਏ ਨੇ, ਉੱਥੇ ਜਿਹੜੀਆਂ ਕਰਫਿਊ 'ਚ ਸਹੂਲਤਾਂ ਦਿੱਤੀਆਂ ਗਈਆਂ ਸੀਗੀਆਂ, ਉਹ ਸਾਰੀਆਂ ਮੈਨੇ ਰੱਦ ਕਰਤੀਆਂ ਨੇ, ਉਹ ਸਾਰਾ ਕੰਟੇਨਮੈਂਟ ਜ਼ੋਨ ਬਣ ਚੁੱਕਿਆ। ਅਤੇ ਇਹਦੇ ਲਈ ਜਿਹੜੇ ਪਿੰਡ ਆਏ ਨੇ ਉਹ ਮੈਂ ਦੱਸ ਦਿੰਦਾ, ਇੱਕ ਤਾਂ ਧੂਰੀਆਂ ਆਇਆ, ਬਸ ਜਿਹੜੇ ਪਿੰਡ 'ਚ ਪੰਜ ਪਿੰਡ 'ਚ ਆਏ ਨੇ, ਧੂਰੀਆਂ, ਜਾਗੋਵਾਲ, ਲਿਸਟ ਪਿੰਡਾਂ ਜਿਹੜੇ ਪਿੰਡਾਂ ਨੂੰ ਅਸੀਂ ਕੰਟੇਨਮੈਂਟ ਜ਼ੋਨ 'ਚ ਸ਼ਿਫਟ ਕਰ ਰਹੇ ਹਾਂ, ਉਹ ਭੈਣੀ ਪਸਵਾਲ ਆਪਣਾ ਪਿੰਡ ਹੈ, ਕਠਾਣਾ ਪਿੰਡ ਹੈ, ਭੋਰੀਆਂ, ਜਾਗੋਵਾਲ ਵੇਟ, ਰੰਧਾਵਾ ਕਲੋਨੀ, ਜੱਤੀ ਸਰਾਏ, ਉੱਥੇ ਜੱਤੀ ਸਰਾਏ 'ਚ ਇੱਕ ਗੁਰਦੁਆਰਾ ਧਰਮ ਕੋਟਲੀ ਵੀ ਹੈਗੇ ਹੈ। ਇਹ ਸਾਡੇ ਸਾਰੇ ਇਹਦੇ ਨਾਲ ਨਾਲ ਜਿਹੜਾ ਬਿਰਧੀ ਹੋਸਪਿਟਲ ਹੈ ਅਤੇ ਰੋਡ ਹੋਸਪਿਟਲ ਦਾ ਸਟਾਫ ਹੈ, ਅਸੀਂ ਉਹਨਾਂ ਨੂੰ ਵੀ ਆਈਸੋਲੇਸ਼ਨ 'ਚ ਰੱਖ ਰਹੇ ਹਾਂ, ਉਹਨਾਂ ਦੇ ਵੀ ਸੈਂਪਲ ਲੈ ਰਹੇ। ਸਰ, ਇਸ ਲਈ ਪੇਸ਼ੈਂਟ ਜਿਹੜਾ ਗੁਰਦਾਸਪੁਰ ਹੈ ਜਾਂ ਅੰਮ੍ਰਿਤਸਰ? ਮੈਨੂੰ ਹੁਣ ਸੀ ਐੱਮ ਸਾਹਿਬ ਦੱਸ ਕੇ ਗਏ ਨੇ, ਉਹਨੂੰ ਰੈਫਰ ਕਰ ਰਹੇ ਨੇ, ਕਿਉਂਕਿ ਉਹਦੀ ਕੰਡੀਸ਼ਨ ਜ਼ਿਆਦਾ ਠੀਕ ਨਹੀਂ ਹੈ, ਉਹਨੂੰ ਸਾਹ ਲੈਣ 'ਚ ਡਿਫੀਕਲਟੀ ਆ ਰਹੀ ਹੈ। ਜੋ ਪ੍ਰੋਟੋਕੋਲ ਬਣਿਆ ਹੋਇਆ, ਜੇ ਪੇਸ਼ੈਂਟ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੋ ਜਾਵੇ ਤਾਂ ਉਹਨੂੰ ਅੰਮ੍ਰਿਤਸਰ ਸ਼ਿਫਟ ਕੀਤਾ ਜਾਂਦਾ ਗੌਰਮੈਂਟ ਮੈਡੀਕਲ।